एक इतिहास 1983 दे विच इंडिया दे विच लिखिया जा रहा सीगा जद शोले पिक्चर रिलीज़ हुई और जद वो मूवी रिलीज़ हुई तो उन्हें ब्लॉकबस्टर मूवी दे वंजो अपना नाम बनाया ऑल ओवर वर्ल्ड दे विच और एक गाना बड़ा मशहूर होया, ये दोस्ती हम नहीं तोड़ेंगे, तोड़ेंगे दम मगर तेरा साथ नहीं छोड़ेंगे। इत्थे दूजे पासे 1983 दे विच अमेरिका दी धरती दे उत्ते भी यही कहानी लिखी जा रही सीगी, ये दोस्ती हम नहीं तोड़ेंगे। अज एक दोस्ती दी मिसाल, एक दोस्ती दी अज ही पहचान मैं बिजनेस ऑफ द वीक सीजन 2 दे विच तुहानू दसूंगा। मैं हाँ तुहाडा होस्ट दोस्त हरकीरत सिंह आलूवालिया, तुसी वेख रहे हो जस पंजाबी। जद असी मिसाल दी गल करदे हां, बिजनेस दी गल करदे हां इस शो दे विच, तां अक्सर असी कहने हां कि सानू अजिहे बिजनेसमैन या वूमेन्स नाल इस सैटरडे नू मिलना है और मेरी भी कोशिश होंदी है कि तुहानू अजिहे इनफ्लुएंशियल बिजनेसमैनस या वूमेन्स नाल मिलावां जिन्होंने अमेरिका दी धरती दे उत्ते मिलियनस बिलियनस डॉलरस सिर्फ अपनी दोस्ती लई, इंसानियत लई और अपनी फैमिली नू एक वधिया भविख देण लई बनाए। अज भी एक अजिही दोस्ती, एक अजिही मिसाल, एक अजिहियां शख्सियतां साडे नाल रूबरू होणगियां जो कि यह गल जय और वीरू वांग शोले दे पिक्चर दे विच जिवें उह दोनों स्कूटी दे विच बह के कहिंदे सीगे, अज यही दोस्त 1983 दे विच जद अमेरिका आए हुण तक भी एक ही गड्डी दे विच बह के यही गल कहिंदे ने, ये दोस्ती हम नहीं तोड़ेंगे। मेरे नाल मुखातिब ने बिजनेस ऑफ द वीक सीजन 2 दे विच जसविंदर जौहल और दीपक भारद्वाज, उन्हां दा मैं अज बिजनेस ऑफ द वीक सीजन 2 दे विच स्वागत करदा। अपना बाजार होलसेल किवें बुलंदियां दीयां पौड़ियां दे वल चल रहा, ईस्ट कोस्ट तो लैके मिड वैसट तो लैके वैसट कोस्ट तक हुण अपनी पहचान बना रहा और यह जिहड़ा इंडियन देसी साडा बिजनेस है यह हुण किवें मल्टीनैशनल बिजनेस वांग अमेरिकन स्टाइल अमेरिकन फॉर्मेशन जिहड़ी है वह लै रहा और अमेरिकन कंपनीज़ वांग एमएनसीज़ वांग अपनी जगह बना रहा है और यह भी कह रहा है कि अपना बाजार भी एक मल्टीनैशनल कंपनी है और आने वाले समय के विच एज एन अमेरिकन कंपनी वर्ल्डवाइड पहचानी जाएगी। उन्होंने फाउंडर्स एंड सीईओ जसविंदर जौहल एंड दीपक भारद्वाज अज मेरे नाल विराजमान ने। सत श्री अकाल दीपक जी, सत श्री अकाल जसविंदर जी, होप तुसी ठीक हो। थैंक यू सो मच, तुसी कीमती समा कट के अज साडे नाल रूबरू हो रहे हो। थैंक यू हरकीर जी, तुहाडा और जस पंजाबी दे सारे वीबरां नूं अपना बाजार दे समूह यार पहला प्यार भरी सत श्री अकाल। थैंक यू तुहाडा, तुसी सानूं टाइम दित्ता। दीपक जी थैंक यू सो मच। थैंक यू जी, तुहाडा बहुत बहुत धन्यवाद, तुसी टाइम कढ़िया। बहुत लंबी कोशिश जदों जहर चल रही थी कि बिजनेस ऑफ द वीक सीजन 2 दे विच तुहानूं दोनों नूं लैके आया जाए। मैं गलत ही नहीं कहा कि जय और वीरू वांग जिहड़ी है दोस्ती है 1983 दे विच जिथे इंडिया दे विच मिसाल कायम कीती इस मूवी ने और 1983 ਦੇ ਵਿੱਚ ਹੀ ਤੁਹਾਡਾ ਸਫ਼ਰ ਜਿਹੜਾ ਅਮਰੀਕਾ ਦੇ ਵਿੱਚ ਸ਼ੁਰੂ ਹੋਇਆ। ਜਸਵਿੰਦਰ ਜੀ ਹਰਕੀਰਤ, ਬਿਲਕੁਲ ਤੁਸੀਂ ਇਹ ਗੱਲ ਨੂੰ ਸਹੀ ਕਹਿੰਦੇ ਹੋ ਔਰ ਇਸ ਗੱਲ ਤੋਂ ਕਦੇ ਕਦੇ ਅਸੀਂ ਆਪ ਵੀ ਹੈਰਾਨ ਹਾਂ ਕਿ ਉਸ ਅਕਾਲ ਪੁਰਖ ਦੀ ਸਾਡੇ 'ਤੇ ਇੱਕ ਬੜੀ ਕਿਰਪਾ ਆ ਕਿ ਜਿਹੜਾ ਅਸੀਂ ਇੰਨੇ ਚਿਰ ਤੋਂ ਬਿਨਾਂ ਹਿਸਾਬ ਕਿਤਾਬ ਤੋਂ ਬਿਨਾਂ ਲਿਖਾ ਪੜ੍ਹੀ ਤੋਂ ਅੱਜ ਤੱਕ ਅਸੀਂ ਬਿਜ਼ਨਸ ਕਰ ਰਹੇ ਹਾਂ। ਇਹ ਮੈਂ ਤਾਂ ਇੱਕ ਇਹੀ ਵਾਰ ਵਾਰ ਇਹੀ ਗੱਲ ਸੋਚਦਾ ਕਿ ਸਾਡੇ ਸਿਰ 'ਤੇ ਪਰਮਾਤਮਾ ਦਾ ਹੱਥ ਆ, ਨਹੀਂ ਤਾਂ ਇਨਸਾਨ ਫਰਾਂਸ ਦਾ ਇੱਕ ਦਾਰਸ਼ਨਿਕ ਹੋਇਆ, ਉਸਨੇ ਲਿਖਿਆ ਮੈਨ ਇਜ਼ ਸੈਲਫਿਸ਼ ਬਾਈ ਨੇਚਰ। ਕੁਦਰਤ ਨੇ ਸਾਨੂੰ ਐਸਾ ਬਣਾਇਆ ਕਿ ਅਸੀਂ ਪਹਿਲਾਂ ਆਪਣੇ ਬਾਰੇ ਸੋਚਦੇ ਹਾਂ, ਚਾਹੇ ਦੂਸਰਾ ਕਿੰਨਾ ਵੀ ਭੈਣ ਭਰਾ ਸਾਡੇ ਬੱਚੇ, ਈਵਨ ਕਿ ਪਹਿਲਾਂ ਅਸੀਂ ਆਪਣਾ ਸੋਚਦੇ ਹਾਂ ਫਿਰ ਦੂਸਰੇ ਸੋਚਦੇ ਹਾਂ। ਪਰਮਾਤਮਾ ਨੇ ਸਾਨੂੰ ਦੋਹਾਂ ਨੂੰ ਇੱਕ ਸਮਰੱਥਾ ਦਿੱਤੀ, ਇਹਨਾਂ ਸਾਰੀਆਂ ਚੀਜ਼ਾਂ ਤੋਂ ਅਸੀਂ ਉੱਪਰ ਉੱਠ ਕੇ ਇਸ ਚੀਜ਼ ਨੂੰ ਅੱਜ ਤੱਕ ਕਾਇਮ ਰੱਖਿਆ ਔਰ ਅੱਗੇ ਤੋਂ ਵੀ ਅਰਦਾਸ ਕਰਦੇ ਹਾਂ ਕਿ ਬਿਜ਼ਨਸ ਤਾਂ ਚੱਲਦੇ ਰਹਿਣੇ ਆ। ਵੱਡੇ ਵੱਡੇ ਬਿਜ਼ਨਸਮੈਨ ਵੀ ਆ, ਜਿਹੜੀ ਇਹ ਚੀਜ਼ ਸਾਡੇ ਹਿੱਸੇ ਆਈ ਆ, ਸ਼ਾਇਦ ਹਾਲੇ ਤਾਈਂ ਐਡੀ ਲੰਮੀ ਦੋਸਤੀ ਮੈਨੂੰ ਨਹੀਂ ਲੱਗਦਾ ਸਾਡੇ ਕਿਸੇ ਪੰਜਾਬੀਆਂ ਦੇ ਵੀ ਹਿੱਸੇ ਆਈ ਹੋਵੇ। ਬਿਲਕੁਲ, ਦਰਸ਼ਕਾਂ ਦੀ ਜਾਣਕਾਰੀ ਲਈ ਮੈਂ ਦੱਸ ਦੇਵਾਂ, ਦੀਪਕ ਜੀ ਦਾ ਜਨਮ ਨਵਾਂ ਸ਼ਹਿਰ ਮਹਿਰਮਪੁਰ ਜਿਹੜਾ ਪਿੰਡ ਹੈਗਾ ਉੱਥੇ ਇਹਨਾਂ ਦਾ ਜਨਮ ਹੋਇਆ। ਉੱਥੇ ਜਸਵਿੰਦਰ ਸਿੰਘ ਜੌਹਲ ਹੋਰਾਂ ਦਾ ਜਨਮ ਜਲੰਧਰ ਅਨੀਹਤ ਦੋਸਾਂਝ ਕਲਾਂ ਦੇ ਕੋਲ ਜਿਹੜਾ ਪਿੰਡ ਹੈ ਉੱਥੇ ਇਹ ਜਨਮੇ। 1983 ਦੇ ਵਿੱਚ ਇਹ ਦੋਵੇਂ ਅਮੈਰੀਕਾ ਆਏ, ਇਹਨਾਂ ਨੇ ਗਰੋਸਰੀ ਸਟੋਰ ਜੈਕਸਨ ਹਾਈਟਸ ਦੇ ਵਿੱਚ ਆਪਣਾ ਕੰਮ ਸ਼ੁਰੂ ਕੀਤਾ। ਉਸ ਗਰੋਸਰੀ ਸਟੋਰ ਤੋਂ ਕੰਮ ਕਰਕੇ ਇਹਨਾਂ ਦੇ ਦਿਮਾਗ ਦੇ ਵਿੱਚ ਕੀ ਸੁਪਨਾ ਆਇਆ ਕਿ ਅੱਜ ਇਹਨਾਂ ਦੇ ਆਪ ਦੇ ਗਰੋਸਰੀ ਸਟੋਰਸ ਨੇ, ਇਹਨਾਂ ਦੇ ਆਪ ਦੇ ਨਹੀਂ ਤੁਹਾਡੇ ਆਪਣੇ ਗਰੋਸਰੀ ਸਟੋਰਸ ਦੇ ਜਿਹਨਾਂ ਨੂੰ ਕਿਹਾ ਵੀ ਜਾਂਦਾ ਆਪਣਾ ਬਾਜ਼ਾਰ। ਇਹ ਆਪਣਾਪਣ ਜਿਹੜਾ ਹੈਗਾ ਇਹਨਾਂ ਦੋਵਾਂ ਦੇ ਵਿੱਚ
ਵੇਖਣ ਨੂੰ ਮਿਲਦਾ ਹੈ। ਦੀਪਕ ਜੀ ਨੇ ਵੀ ਗ੍ਰੈਜੂਏਸ਼ਨ ਕੀਤੀ ਹੈ, ਜਸਵਿੰਦਰ ਜੀ ਨੇ ਵੀ ਗ੍ਰੈਜੂਏਸ਼ਨ ਕੀਤੀ ਹੈ। ਦੋਵਾਂ ਦਾ ਬਿਜ਼ਨਸ ਬੈਕਗ੍ਰਾਊਂਡ ਨਹੀਂ ਸੀਗਾ, ਪਰ ਬਿਜ਼ਨਸ ਬੈਕਗ੍ਰਾਊਂਡ ਨਾ ਹੋਣ ਦੇ ਬਾਵਜੂਦ ਵੀ ਆਪਣਾ ਬਾਜ਼ਾਰ ਹੋਲਸੇਲ ਮੋਰ ਦੈਨ 100 million ਦੀ ਵਰਥ ਰੱਖਦਾ ਔਰ ਇਹ ਇੱਕ ਮਿਸਾਲ ਕਾਇਮ ਕਰ ਰਿਹਾ ਬਿਜ਼ਨਸ ਆਫ ਦਾ ਵੀਕ ਦੇ ਵਿੱਚ ਸਾਰੇ ਬਿਜ਼ਨਸ ਆਂਟਰਪ੍ਰਨੋਰਸ ਦੇ ਲਈ ਕਿ ਜੇਕਰ ਕੋਈ ਡ੍ਰੀਮ ਤੁਸੀਂ ਇਸ ਧਰਤੀ ਦੇ ਉੱਤੇ ਸੋਚ ਲਵੋ ਤਾਂ ਇਹ ਅਮੈਰੀਕਨ ਡ੍ਰੀਮ ਪੂਰਾ ਹੁੰਦਾ। ਇਸੀ ਨੂੰ ਕਿਹਾ ਜਾਂਦਾ ਅਮੈਰੀਕਨ ਡ੍ਰੀਮ, ਜੋ ਕਿ ਇਹਨਾਂ ਦੋਵਾਂ ਨੇ ਸੋਚਿਆ ਔਰ ਇਹਨੂੰ ਕਰਕੇ ਵਿਖਾਇਆ। ਕਈ ਸਾਰੇ ਇੰਪਲੋਈਜ਼ ਇਹਨਾਂ ਦੀ ਕੰਪਨੀ ਦੇ ਵਿੱਚ ਕੰਮ ਕਰ ਰਹੇ ਨੇ ਔਰ ਇਹੀ ਕਹਿ ਰਹੇ ਨੇ ਆਪਣੇ ਤਾਂ ਆਪਣੇ ਹੁੰਦੇ ਹਨ, ਆਪਣਾ ਬਾਜ਼ਾਰ ਹੋਲਸੇਲ ਅੱਜ ਕਿਸ ਤਰੀਕੇ ਨਾਲ ਅੱਗੇ ਵਧ ਰਿਹਾ। ਆਓ ਜਾਣਦੇ ਹਾਂ ਇਸ ਸਫ਼ਰ ਬਾਰੇ ਵੀ। ਜਸਵਿੰਦਰ ਜੀ, 1983 ਦੇ ਵਿੱਚ ਕਿਵੇਂ ਸੁਪਨਾ ਆਇਆ, ਦੀਪਕ ਜੀ ਕਿਵੇਂ ਸੁਪਨਾ ਆਇਆ ਕਿ ਤੁਸੀਂ ਇਸ ਬੁਲੰਦੀਆਂ ਦੀ ਪੌੜੀਆਂ ਦੇ ਵੱਲ ਤੁਰਨਾ ਹੈ, ਗਰੋਸਰੀ ਸਟੋਰ ਦੇ ਵਿੱਚ ਕੰਮ ਕਰਕੇ ਖੁਦ ਆਪ ਦੇ ਹੁਣ ਗਰੋਸਰੀ ਸਟੋਰਾਂ ਦੇ ਤੁਸੀਂ ਮਾਲਕ ਬਣ ਗਏ ਹੋ? ਦੀਪਕ ਜੀ, ਆਲੂ ਵਾਲਿਆ ਜੀ, ਇੱਕ ਪਰਮਾਤਮਾ ਦਾ ਬਹੁਤ ਵੱਡਾ ਇੱਕ ਨਿਯਮ ਹੈ ਸਮਝੋ, ਕਿ ਜਦ ਤੁਸੀਂ ਕਿਸੇ ਦੇ ਕੰਮ ਨੂੰ ਵੀ ਆਪਣਾ ਕੰਮ ਸਮਝਦੇ ਹਾਂ, ਇੱਕ ਦਿਨ ਪਰਮਾਤਮਾ ਤੁਹਾਨੂੰ ਉਹ ਕੰਮ ਆਪਣਾ ਦੇ ਹੀ ਦਿੰਦਾ ਹੈ। ਅਸੀਂ ਦੋਨਾਂ ਨੇ ਇੱਕੋ ਸਟੋਰ 'ਤੇ ਕੰਮ ਕੀਤਾ। ਅਸੀਂ ਕਦੀ ਆਪਸ ਵਿੱਚ ਹੀ ਲੜ ਪੈਂਦੇ ਸੀ ਕਿ ਆਹ ਕੰਮ ਤੋਂ ਤੇਰਾ ਰਹਿ ਗਿਆ, ਤੂੰ ਕਿਉਂ ਨਹੀਂ ਕੀਤਾ। ਸਾਨੂੰ ਕਈ ਵਾਰ ਸਾਡੇ ਮਿੱਤਰਾਂ ਦੋਸਤਾਂ ਨੇ ਜਿਹੜੇ ਉਸ ਵੇਲੇ ਸੀਗੇ, ਕਿਉਂਕਿ ਸਿੰਗਲ ਫੈਮਿਲੀ ਸੀਗੇ ਹੁੰਦੇ ਸੀ, ਉਹਨਾਂ ਨੇ ਆ ਕੇ ਕਹਿਣਾ ਤੁਸੀਂ ਸਾਰਾ ਦਿਨ ਲੱਗੇ ਰਹਿੰਦੇ, ਇਹ ਤੁਹਾਡਾ ਕੰਮ, ਕਦੀ ਦਾ ਆਰਾਮ ਕਰ ਲਿਆ ਕਰੋ, ਇੱਥੇ ਕਿਹੜਾ ਕੋਈ ਬੌਸ ਤੁਹਾਡੇ ਸਿਰ 'ਤੇ ਖੜਾ। ਅਸੀਂ ਕਹਿਣਾ ਨਹੀਂ। ਇਸ ਕਰਕੇ ਮੈਂ ਦੇਖਿਆ ਕਿ ਜੇ ਤੁਸੀਂ ਕਿਸੇ ਦਾ ਵੀ ਕੰਮ ਆਪਣਾ ਸਮਝ ਕੇ ਕਰੋ, ਕਦੇ ਇੱਕ ਨਾ ਇੱਕ ਦਿਨ ਤੁਹਾਨੂੰ ਪਰਮਾਤਮਾ ਜ਼ਰੂਰ ਬਖਸ਼ਿਸ਼ ਕਰੂਗਾ, ਤੁਹਾਡਾ ਆਪਣਾ ਕੰਮ ਵੀ ਜ਼ਰੂਰ ਹੋਊਗਾ। ਬਿਲਕੁਲ, ਆਪਣਾ ਕੰਮ ਵੀ ਜ਼ਰੂਰ ਹੋਊਗਾ। ਇਹ ਖੁਦ ਆਪ ਦੀਪਕ ਜੀ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਤੁਸੀਂ ਕਿਸੇ ਵੀ ਕੰਮ ਨੂੰ ਆਪਣਾ ਸਮਝ ਕੇ ਕਰੋ ਤਾਂ ਇਹ ਜਿਹੜਾ ਹੈ ਕੰਮ ਹੋ ਸਕਦਾ ਹੈ। ਆਪਣਾ ਅਸੀਂ ਵਾਰ ਵਾਰ ਕਿਉਂ ਇਸ ਸ਼ਬਦ ਦੀ ਵਰਤੋਂ ਕਰ ਰਹੇ ਹਾਂ? ਕਿਉਂਕਿ ਇਹ ਆਪਣਾ ਬਾਜ਼ਾਰ ਹੈਗਾ ਹੈ ਔਰ ਆਪਣਾ ਬਾਜ਼ਾਰ ਬਾਰੇ ਜਸਵਿੰਦਰ ਜੀ ਸਾਨੂੰ ਦੱਸਣਗੇ ਇਹ ਨਾਮ ਕਿਵੇਂ ਹੋਣ ਦੇ ਵਿੱਚ ਆਇਆ। ਆਲੂ ਵਾਲਿਆ ਜੀ, ਆਪਣਾ ਬਾਜ਼ਾਰ ਦਾ ਨਾਮ ਇੱਕ ਵਾਰੀ ਸਾਨੂੰ ਇਹ ਲੰਡਨ ਤੋਂ ਮਿਲਿਆ। ਚੇਸ ਦਾ ਅਸੀਂ ਪਹਿਲਾ ਸਟੋਰ ਲਿਆ, ਉਹ ਗੁਜਰਾਤੀ ਕਮਿਊਨਿਟੀ ਨਾਲ ਸੰਬੰਧ ਰੱਖਦੇ ਸੀ। ਉਹਨਾਂ ਨੇ ਸਾਨੂੰ ਇਹ ਨਾਮ ਰੱਖਣ ਲਈ ਪ੍ਰੇਰਿਆ ਕਿ ਤੁਸੀਂ ਆਪਣਾ ਬਾਜ਼ਾਰ ਰੱਖੋ, ਜਿਹੜਾ ਕਿ ਸਾਰਿਆਂ ਨੂੰ ਇਸ ਤਰ੍ਹਾਂ ਲੱਗੇ ਕਿ ਸਾਰਿਆਂ ਦਾ ਸਟੋਰ ਹੈ। ਇਹਦਾ ਪਹਿਲਾ ਨਾਮ ਸ਼ੁਰੂ ਉਹਨਾਂ ਤੋਂ ਹੋਇਆ ਸੀ। ਬਿਲਕੁਲ, ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦੇਵਾਂ ਕਿ ਆਪਣਾ ਬਾਜ਼ਾਰ ਸਿਰਫ ਨਿਊਯਾਰਕ, ਨਿਊਜਰਸੀ ਵਿਖੇ ਹੀ ਨਹੀਂ, ਸਗੋਂ ਮੈਸਾਚਿਊਸੈਟਸ, ਰੋਡ ਆਈਲੈਂਡ, ਕਨੈਕਟੀਕਟ, ਨਿਊਜਰਸੀ, ਮੈਰੀਲੈਂਡ, ਡੈਲਵੇਅਰ, ਓਹਾਇਓ, ਨਵਾਦਾ, ਕੈਲੀਫੋਰਨੀਆ ਵਿਖੇ ਆਪਣੀ ਪਹਿਚਾਣ ਬਣਾ ਰਿਹਾ। ਫਿਲਾਡੈਲਫੀਆ ਚਲੇ ਜਾਈਏ ਆਪਣਾ ਸ਼ਹਿਰਾਂ ਦੇ ਵਿੱਚ ਤਾਂ ਉੱਥੇ ਵੀ ਆਪਣਾ ਬਾਜ਼ਾਰ ਦੇ ਕਈ ਸਾਰੇ ਸਟੋਰਸ ਨੇ, ਮੋਰ ਦੈਨ ਜਿਹੜੇ ਹੈਗੇ ਨੇ 30 ਸਟੋਰਸ ਤੋਂ ਵੀ ਜ਼ਿਆਦਾ ਜਿਹੜੇ ਨੇ ਉਹ ਵੱਖ ਵੱਖ ਈਸਟ ਕੋਸਟ ਦੇ ਵਿੱਚ ਸਟੋਰਸ ਆਪਣੀ ਸ਼ਮੂਲੀਅਤ ਕਰ ਰਹੇ ਆ। ਔਰ ਆਪਣਾ ਬਾਜ਼ਾਰ ਜਿਹੜਾ ਹੋਲਸੇਲ ਹੈ ਉਹ ਹੁਣ ਕਿਵੇਂ ਕੰਮ ਕਰ ਰਿਹਾ, ਕੀ ਤੁਹਾਨੂੰ ਸਰਵਿਸਿਜ਼ ਦੇ ਰਿਹਾ, ਜਾਂ ਫਿਰ ਤੁਸੀਂ ਆਪਣਾ ਸਟੋਰ ਖੋਲ੍ਹਣਾ ਚਾਹੁੰਦੇ ਹੋ ਆਪਣੀ ਸਟੇਟ ਦੇ ਵਿੱਚ, ਕਿਵੇਂ ਤੁਸੀਂ ਆਪਣਾ ਬਾਜ਼ਾਰ ਹੋਲਸੇਲ ਦੀ ਫਰੈਂਚਾਈਜ਼ੀ ਨਾਲ ਵੀ ਜੁੜ ਸਕਦੇ ਹੋ ਔਰ ਤੁਸੀਂ ਰਾਬਤਾ ਕਰ ਸਕਦੇ ਹੋ, ਤੁਹਾਡਾ ਆਪ ਦਾ ਵੀ ਸਟੋਰ ਹੋ ਸਕਦਾ, ਉਹਦੇ ਬਾਰੇ ਸਾਨੂੰ ਜਸਵਿੰਦਰ ਜੀ ਜ਼ਰੂਰ ਦੱਸਣਗੇ। ਆਲੂ ਵਾਲਿਆ ਜੀ, ਅਸੀਂ ਇਸ ਲੈਵਲ 'ਤੇ ਆ ਕੇ ਹੁਣ ਇਸ ਨੂੰ ਅੱਗੇ ਫਰੈਂਚਾਈਜ਼ ਲੈਵਲ 'ਤੇ ਕਰ ਰਹੇ ਹਾਂ ਪ੍ਰੋਪਰ ਤਰੀਕੇ ਦੇ ਨਾਲ, ਕਿ ਕਿਸੇ ਨੇ ਵੀ ਸਾਡੇ ਨਾਲ ਆਉਣਾ, ਉਹ ਜ਼ਰੂਰੀ ਨਹੀਂ ਕਿ ਸਾਡੇ ਨਾਲ ਸਟੋਰ ਕਰੋ। ਅਗਰ ਸਾਡੇ ਤੋਂ ਵੈਸੇ ਵੀ ਸਲਾਹ ਲੈਣੀ ਆ ਕਿ ਅਸੀਂ ਇੰਡੀਅਨ ਗਰੋਸਰੀ ਦਾ ਸਟੋਰ ਕਰਨਾ ਚਾਹੁੰਦੇ ਹਾਂ, ਬੇਸ਼ੱਕ ਉਹ ਇੰਡੀਵਿਜੁਅਲ ਖੋਲ੍ਹਣ, ਬੇਸ਼ੱਕ ਉਹ ਸਾਡੇ ਨਾਲ ਖੋਲ੍ਹਣ, ਅਸੀਂ ਜ਼ਰੂਰ ਉਹਨਾਂ ਨੂੰ ਪ੍ਰੋਪਰ ਜਿੰਨਾ ਕੁ ਸਾਨੂੰ ਨੌਲੇਜ ਆ ਉਹਦੇ ਹਿਸਾਬ ਨਾਲ ਟੀਚਿੰਗ ਦੇਵਾਂਗੇ। ਕਿਉਂਕਿ ਬੜੀ ਮਿਹਨਤ ਨਾਲ ਇਸ ਕੰਟਰੀ ਦੇ ਵਿੱਚ ਪੈਸਾ ਕਮਾ ਹੁੰਦਾ, ਕੋਈ ਵੀ ਜਿੰਨਾ ਚਿਰ ਤੁਸੀਂ ਉਸ ਬਿਜ਼ਨਸ ਦੇ ਵਿੱਚ ਆਪ ਨਹੀਂ ਪੈਂਦੇ ਤੁਹਾਨੂੰ ਬੜਾ ਈਜ਼ੀ ਲੱਗਦਾ। ਕੋਈ ਵੀ ਗੇਮ ਆ, ਕੋਈ ਬਿਜ਼ਨਸ ਆ, ਉਹ ਇਸ ਤਰ੍ਹਾਂ ਲੱਗਦਾ ਕਿ ਬਹੁਤ ਈਜ਼ੀ ਆ। ਕਈ ਵਾਰੀ ਸਾਡੇ ਕੋਲ ਵੀ ਆਉਂਦੇ ਕਹਿੰਦੇ ਗਰੋਸਰੀ ਤਾਂ ਬਿਜ਼ਨਸ ਤਾਂ ਈਜ਼ੀ ਆ, ਗਰੋਸਰੀ ਰੱਖ ਲਈ, ਥੋੜ੍ਹੀ ਸਬਜ਼ੀ ਲੈਣ ਦੀ, ਫਿਰ ਇੰਨਾ ਈਜ਼ੀ ਤਾਂ ਕੋਈ ਕੰਮ ਨਹੀਂ ਜੇ ਉਹਨੂੰ ਪ੍ਰੋਪਰ ਤਰੀਕੇ ਨਾਲ ਕਰਨਾ। ਜ਼ਰੂਰ ਸਲਾਹ ਦੇ ਰਹੇ ਹਾਂ, ਕਿਸੇ ਨੇ ਸਾਡੇ ਤੋਂ ਫਰੈਂਚਾਈਜ਼ ਵੀ ਲੈਣੀ ਉਹ ਵੀ ਅਸੀਂ 5-6 ਮਹੀਨੇ ਦੇ ਵਿੱਚ ਇੱਕ ਪ੍ਰੋਪਰ ਤਰੀਕੇ ਨਾਲ ਸਾਰਿਆਂ ਨਾਲ ਕਰ ਰਹੇ ਹਾਂ। ਬਿਲਕੁਲ, ਕਾਰਪੋਰੇਟ ਆਫਿਸ ਦਾ ਨੰਬਰ TV ਸਕਰੀਨ ਦੇ ਉੱਤੇ ਚੱਲ ਰਿਹਾ, ਜੇਕਰ ਤੁਸੀਂ ਸਲਾਹ ਲੈਣੀ ਹੈ ਜਾਂ ਫਿਰ ਤੁਸੀਂ ਆਪਣਾ ਸਟੋਰ ਖੋਲ੍ਹਣ ਦੀ ਸੋਚ ਰਹੇ ਹੋ ਗਰੋਸਰੀ ਸਟੋਰ, ਤੁਸੀਂ ਇਸ ਨੰਬਰ 'ਤੇ ਕਾਲ ਕਰਕੇ ਫਰੀ ਪਰਸਨ ਕੰਸਲਟੇਸ਼ਨ ਜਿਹੜੀ ਹੈ ਦੀਪਕ ਭਾਰਦਵਾਜ ਜੀ ਤੋਂ ਔਰ ਜਸਵਿੰਦਰ ਜੌਹਲ ਜੀ ਤੋਂ ਲੈ ਸਕਦੇ ਹੋ। ਦੀਪਕ ਜੀ, ਕਿਹੜੇ ਕਿਹੜੇ ਪ੍ਰੋਡਕਟ ਜਿਹੜੇ ਨੇ ਆਪਣੇ ਉਹ ਲਾਂਚ ਹੋ ਚੁੱਕੇ ਨੇ ਔਰ ਕਿਵੇਂ ਉਹ ਪ੍ਰੋਡਕਟਸ ਵੱਖ ਵੱਖ ਸਟੋਰਾਂ ਦੇ ਵਿੱਚ ਵੇਖਣ ਨੂੰ ਮਿਲਦੇ ਨੇ? ਹੁਣ ਇਸ ਵੇਲੇ ਆਲੂ ਵਾਲਿਆ ਜੀ, ਸਾਡੇ ਆਲਮੋਸਟ ਜਿੰਨੀ ਸਪੈਸ਼ਲਿਟੀ ਲੈਣੇ ਆ ਸਾਡੀ ਸਾਰੀ, ਸਾਡੇ ਜਿੰਨੀਆਂ ਦਾਲ ਬੀਨਸ ਦੀ ਸਾਰੀ ਲਾਈਨ ਪੂਰੀ ਫੁੱਲ ਰੇਂਜ, ਔਰ ਈਵਨ ਓਇਲ,
ਈਵਨ ਜਿਸ ਤਰ੍ਹਾਂ ਬੇਸਣ, ਰਾਈਸ ਫਲਾਰ, ਮਤਲਬ ਕਿ ਆਪਣੇ ਜੋ ਕੁਛ ਅਸੀਂ ਯੂਜ਼ ਕਰਦੇ ਹਾਂ ਆਪਣੇ ਘਰਾਂ ਦੇ ਵਿੱਚ, 90% ਅਸੀਂ ਖੁਦ ਦੇ ਬਿਲਕੁਲ ਪਾਰਸ ਔਰ ਸ਼ਹਿਨਸ਼ਾਹ ਦੇ ਵਿੱਚ ਲੈ ਕੇ ਆ ਰਹੇ ਹਾਂ ਜੀ। ਕਈ ਸਾਰੇ ਬ੍ਰਾਂਡਸ ਅਸੀਂ ਵੇਖਦੇ ਹਾਂ ਜਸਵਿੰਦਰ ਜੀ, ਪਾਰਸ, ਸ਼ਹਿਨਸ਼ਾਹ, ਔਰ ਕਿਹੜੇ ਕਿਹੜੇ ਬ੍ਰਾਂਡ ਜਿਹੜੇ ਨੇ ਹੁਣ ਆਪਣਾ ਬਾਜ਼ਾਰ ਹੋਲਸੇਲ ਦੇ ਨਾਲ ਜੁੜ ਚੁੱਕੇ ਨੇ? ਪਾਰਸ, ਸ਼ਹਿਨਸ਼ਾਹ, ਗੋਲਡਨ ਗੇਟ, ਦੀਆ ਬ੍ਰਾਂਡ, ਉਹ ਮੇਰੀ ਹੁਣੇ ਹੁਣੇ ਪੋਤੀ ਆਈ ਆ ਆਰੀਆ, ਦੀਪਕ ਦੀ ਦੋਹਤੀ ਆ, ਅਸੀਂ ਉਹਨਾਂ ਦੇ ਨਾਂ 'ਤੇ ਵੀ ਹੁਣ ਬ੍ਰਾਂਡ ਨਵੇਂ ਰਜਿਸਟਰ ਕਰਾਏ ਆ। ਕਾਫੀ ਬ੍ਰਾਂਡ ਆ ਜਿਹੜੇ ਨਵੇਂ ਅਸੀਂ ਬ੍ਰਾਂਡ ਹੋਰ ਵੀ ਬਣਾ ਰਹੇ ਹਾਂ, ਸਾਡੇ ਕੋਲ ਕੰਪਨੀ 20-25 ਬ੍ਰਾਂਡ ਪਹਿਲਾਂ ਬਣ ਚੁੱਕੇ ਆ। ਤਕਰੀਬਨ ਜਿੰਨੀ ਵੀ ਗਰੋਸਰੀ ਆ ਸਾਰੀ ਦੀ ਸਾਰੀ ਇਹਨਾਂ ਦੇ ਅੰਡਰ ਆ ਜਾਂਦੀ, ਇਹਨਾਂ ਬ੍ਰਾਂਡਾਂ ਦੇ ਵਿੱਚ ਹੀ। ਡਰਾਈ ਫਰੂਟ ਤੋਂ ਵੀ ਲੈ ਕੇ ਜਿੰਨੀ ਵੀ ਸਪਾਈਸੀ ਆ, ਬੀਨਸ ਆ, ਓਇਲ ਆ, ਸਾਰਾ ਕੁਛ ਇਹਦੇ ਵਿੱਚ ਤਕਰੀਬਨ ਸਾਡੇ ਆਪਣਾ ਆ ਰਿਹਾ। ਮੈਂ ਅਕਸਰ ਕਹਿੰਦਾ ਹੁੰਦਾ ਫਲ ਨੀਵੀਆਂ ਰੁੱਖਾਂ ਨੂੰ ਲੱਗਦੇ ਉੱਚਾ ਹੋ ਕੇ ਮਾਣ ਨਾ ਕਰੀ, ਉਹ ਝਲਕ ਜਿਹੜੀ ਹੈ ਇਹਨਾਂ ਦੋਵਾਂ ਦੇ ਵਿੱਚ ਵੇਖਣ ਨੂੰ ਮਿਲਦੀ ਹੈ। 2020 ਦੇ ਵਿੱਚ ਜਦ ਤ੍ਰਾਸਦੀ ਆਈ ਪੂਰੇ ਵਰਲਡ ਦੇ ਵਿੱਚ, ਉਹ ਤ੍ਰਾਸਦੀ ਅਸੀਂ ਅਮੈਰੀਕਾ ਦੀ ਧਰਤੀ ਦੇ ਉੱਤੇ ਵੀ ਵੇਖੀ, ਇਸ ਕੋਵਿਡ-19 ਦੀ ਸਿਚੁਏਸ਼ਨ ਨੇ ਹਰ ਕਿਸੇ ਨੂੰ ਹਿਲਾ ਕੇ ਰੱਖ ਦਿੱਤਾ, ਲੇਕਿਨ ਜਦ ਆਪਣਾ ਬਾਜ਼ਾਰ ਹੋਲਸੇਲ ਦੀ ਗੱਲ ਹੋਈ, ਉਹਨਾਂ ਨੇ ਇੱਕ ਮਿਸਾਲ ਵੀ ਕਾਇਮ ਕੀਤੀ, ਲੋਕਾਂ ਨੂੰ ਫ੍ਰੀ ਗਰੋਸਰੀ ਵੀ ਵੰਡੀ, ਅਤੇ ਜਿਹੜੇ ਪ੍ਰਾਈਸਿਸ ਨੇ ਉਹ ਵੀ ਨਹੀਂ ਵਧਾਏ, ਔਰ ਉਹਨਾਂ ਪ੍ਰਾਈਸਿਸ ਦੇ ਵਿੱਚ ਹੀ ਇਹਨਾਂ ਨੇ ਕੰਮ ਕੀਤਾ, ਔਰ ਇਹਨਾਂ ਨੇ ਇੱਕ ਮਿਸਾਲ ਵੀ ਕਾਇਮ ਕੀਤੀ ਕਿ ਜੇ ਕਿਸੇ ਨੂੰ ਗਰੋਸਰੀ ਦੀ ਲੋੜ ਹੈ ਔਰ ਉਹਦੇ ਕੋਲ ਕੰਮ ਨਹੀਂ ਹੈ, ਉਹ ਫ੍ਰੀ ਗਰੋਸਰੀ ਵੀ ਜਿਹੜਾ ਲਿਜਾ ਸਕਦਾ ਹੈ। ਉਸ ਟਾਈਮ ਇਹਨਾਂ ਨੇ ਇੱਕ ਵੱਡਾ ਦਿਲ ਦਿਖਾ ਕੇ, ਇੱਕ ਬੜੱਪਣ ਦਿਖਾ ਕੇ ਸਾਡੀ ਕਮਿਊਨਿਟੀ ਦਾ ਮਾਣ ਵੀ ਵਧਾਇਆ। ਮੈਂ ਅੱਗੇ ਜ਼ਰੂਰ ਜਾਣਨਾ ਚਾਹਾਂਗਾ ਇਹਨਾਂ ਦੀ ਦੋਸਤੀ ਬਾਰੇ, ਕਿਉਂਕਿ ਦੋਸਤੀ ਦੀ ਮਿਸਾਲ ਦੀ ਗੱਲ ਅਸੀਂ ਕਰ ਰਹੇ ਹਾਂ। ਇਸ ਮਾਹੌਲ ਨੂੰ ਥੋੜ੍ਹਾ ਜਿਹਾ ਲਾਈਟ ਕਰਦੇ ਹੋਏ ਮੈਂ ਦੀਪਕ ਜੀ ਤੋਂ ਸਵਾਲ ਪੁੱਛੂੰਗਾ ਕਿ ਜਸਵਿੰਦਰ ਜੀ ਨੂੰ ਜਦ ਇਹ ਫ੍ਰੀ ਹੁੰਦੇ ਨੇ, ਇਹਨਾਂ ਨੂੰ ਕੀ ਪਸੰਦ ਹੈ, ਕੀ ਕਰਨਾ ਇਹਨਾਂ ਨੂੰ ਸਭ ਤੋਂ ਅੱਛਾ ਲੱਗਦਾ? ਤੁਸੀਂ ਦੋਵਾਂ ਨੇ ਰੂਮ ਵੀ ਇਕੱਠਾ ਸ਼ੇਅਰ ਕੀਤਾ 1983 ਦੇ ਵਿੱਚ, ਅਤੇ ਇਹਨਾਂ ਨੂੰ ਕੀ ਪਸੰਦ ਹੈ? ਇਹਨਾਂ ਨੂੰ ਸਭ ਤੋਂ ਜ਼ਿਆਦਾ ਤਾਂ ਪਸੰਦ ਆ ਜੇ ਕੋਈ ਇਹਨਾਂ ਨੂੰ ਰੈਸਲਿੰਗ ਵਾਲਾ ਬੰਦਾ ਮਿਲ ਜਾਵੇ ਨਾ, ਤਾਂ ਫਿਰ ਬੇਸ਼ੱਕ ਜਿਹੜੀ ਮਰਜ਼ੀ ਅਪਾਇੰਟਮੈਂਟ ਕੈਂਸਲ ਹੋ ਜਾਵੇ। ਅੱਛਾ, ਅਤੇ ਉਹ ਬੰਦੇ ਨਾਲ ਪੂਰਾ ਟਾਈਮ ਜਿਹੜਾ ਬਿਤਾ ਸਕਦੇ? ਉਸ ਬੰਦੇ ਨਾਲ ਫਿਰ ਕਮ ਸੇ ਕਮ ਆਲੂ ਵਾਲੇ ਸਾਹਿਬ ਮੇਰੇ ਖਿਆਲ ਦੇ ਵਿੱਚ 2 ਘੰਟੇ ਤਾਂ ਤੁਸੀਂ ਲਾ ਹੀ ਲਓ ਨਾ, ਜੇ ਸ਼ੋਰਟ ਟਾਈਮ ਵੀ ਤੁਸੀਂ ਲਾਉਂਦੇ ਆ। ਠੀਕ ਹੈ, ਔਰ ਜਸਵਿੰਦਰ ਜੀ, ਦੀਪਕ ਜੀ ਨੂੰ ਕੀ ਪਸੰਦ ਆ? ਦੀਪਕ ਜੀ ਨੂੰ ਕ੍ਰਿਕਟ ਦਾ ਜੀ, ਅਤੇ ਕ੍ਰਿਕਟ ਦਾ ਆਪ ਵੀ ਖੇਡਿਆ, ਬਹੁਤ ਜ਼ਿਆਦਾ ਸ਼ੌਕ ਆ ਇਕੱਲੇ ਇਕੱਲੇ ਪਲੇਅਰ ਦਾ, ਜਿੰਨੇ ਵੀ ਪਲੇਅਰ ਵੱਡੇ ਹੋਏ ਆ ਸਾਰਿਆਂ ਦਾ ਬਾਇਓਡਾਟਾ ਦੀਪਕ ਨੂੰ ਪਤਾ ਆ, ਕੌਣ ਕਿੰਨਾ ਚਿਰ ਖੇਡਿਆ, ਤੰਦੂਲਕਰ ਕਿੱਦਾਂ ਸੀ, ਕਪਿਲ ਦੇਵ ਕਿਸ ਤਰ੍ਹਾਂ ਸੀ, ਉਹ ਹਵਾ ਉੱਤੇ ਸਾਡੀ ਆਰਗੂ ਵੀ ਹੁੰਦੀ ਰਹਿੰਦੀ ਸੀ ਬਹੁਤ। ਮੈਂ ਉਹ ਕਹਿਣਾ ਇਹ ਕੁਛ ਨਹੀਂ ਗੇਮ ਹੀ ਨਹੀਂ ਕਹਿਣਾ, ਭਲਵਾਨ ਆ ਜਿਹੜੇ ਲੱਤ ਫੜ ਕੇ ਖੜ੍ਹ ਜਾਂਦੇ ਆ, ਅਤੇ ਇਸ ਤਰ੍ਹਾਂ ਦੋਨਾਂ ਦਾ ਡਿਫਰੈਂਟ ਸੀ, ਪਰ ਕਦੇ ਵੀ ਅਸੀਂ ਸੀਰੀਅਸ ਆਰਗੂ ਨਹੀਂ ਸੀ ਕਰਦੇ। ਰਾਈਟ, ਬਿਲਕੁਲ। ਸੋ ਇਹ ਆਰਗਿਊਮੈਂਟ ਜਿਹੜੀ ਹੈ ਕਦੀ ਵੀ ਪੇਪਰਾਂ ਦੇ ਉੱਤੇ ਵੀ ਨਹੀਂ ਆਈ, ਇਹਨਾਂ ਨੇ ਮਿਸਾਲ ਕਾਇਮ ਕੀਤੀ। ਅੱਜ ਤੱਕ ਦੋਵਾਂ ਦੇ ਕੋਲ 35 ਸਾਲ ਹੋ ਗਏ ਬਿਜ਼ਨਸ ਕਰਦੇ ਹੋਏ, 100 ਮਿਲੀਅਨ ਤੋਂ ਵੀ ਜ਼ਿਆਦਾ ਦੀ ਵਰਥ ਇਹਨਾਂ ਨੇ ਬਣਾ ਦਿੱਤੀ, ਪਰ ਇੱਕ ਵੀ ਪੇਪਰ ਇਹਨਾਂ ਦੋਵਾਂ ਨੇ ਹਜੇ ਤੱਕ ਸਾਈਨ ਨਹੀਂ ਕੀਤਾ। ਔਰ ਜਿਸ ਤਰੀਕੇ ਨਾਲ ਇਹਨਾਂ ਨੇ ਆਪਣੀ ਫੈਮਿਲੀ ਦੀ ਵੀ ਅਪਬ੍ਰਿੰਗਿੰਗ ਕੀਤੀ, ਜਸਵਿੰਦਰ ਜੌਹਲ ਜੀ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਔਰ ਦੀਪਕ ਭਾਰਦਵਾਜ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਕਿਸ ਤਰੀਕੇ ਨਾਲ ਇਹਨਾਂ ਨੇ ਉਹਨਾਂ ਬੂਟਿਆਂ ਨੂੰ ਵੀ ਪਾਣੀ ਦਿੱਤਾ, ਔਰ ਅੱਜ ਉਹ ਬੂਟੇ ਵੀ ਇੱਕ ਤਰੀਕੇ ਨਾਲ ਟ੍ਰੀ ਬਣ ਕੇ, ਮੈਂ ਕਹਾਂਗਾ ਪੇੜ ਬਣ ਕੇ ਜਿਹੜੇ ਨੇ, ਦਰਖਤ ਬਣ ਕੇ ਜਿਹੜੇ ਨੇ, ਉਹ ਪੂਰੀ ਕਮਿਊਨਿਟੀ ਨੂੰ ਵੀ ਹਰਾ ਭਰਾ ਕਰ ਰਹੇ ਨੇ, ਔਰ ਆਪਣਾ ਬਾਜ਼ਾਰ ਹੋਲਸੇਲ ਜਿਹੜਾ ਉਹ ਕਿਵੇਂ ਬੁਲੰਦੀਆਂ ਦੀਆਂ ਪੌੜੀਆਂ ਦੇ ਵੱਲ ਤੁਰ ਰਿਹਾ, ਇਸ ਪ੍ਰੋਗਰਾਮ ਨੂੰ ਰੱਖਾਂਗੇ ਇਸੇ ਤਰੀਕੇ ਨਾਲ ਜਾਰੀ। ਮਿਲਦੇ ਹਾਂ ਇੱਕ ਨਿੱਕੇ ਜਿਹੇ ਵਕਫੇ ਤੋਂ ਬਾਅਦ। ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਹੁਣ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਦੀਪਕ ਜੀ ਨੇ, ਉਹਨਾਂ ਨੂੰ ਕਿਸ ਗੱਲ ਦੇ ਉੱਤੇ ਛੇਤੀ ਗੁੱਸਾ ਆ ਜਾਂਦਾ ਹੈ, ਔਰ ਉਹ ਕਿਸ ਗੱਲ ਤੋਂ ਜ਼ਿਆਦਾ ਅਨੋਇਡ ਹੁੰਦੇ ਨੇ, ਔਰ ਕਿਸ ਗੱਲ ਦੇ ਉੱਤੇ ਉਹ ਕਹਿੰਦੇ ਕਿ ਨਹੀਂ ਇਸ ਬਾਰੇ ਗੱਲ ਨਹੀਂ ਕਰਨੀ? ਜਸਵਿੰਦਰ ਜੀ, ਦੇਖੋ ਜੀ, ਗੁੱਸਾ ਤਾਂ ਵੈਸੇ ਦੀਪਕ ਨੂੰ ਬਹੁਤ ਘੱਟ ਆਉਂਦਾ, ਥੋੜ੍ਹਾ ਮੇਰੀ ਨੇਚਰ ਜਿਹੜੀ ਪਹਿਲਾਂ ਤੋਂ ਅਗਰੈਸਿਵ ਸੀ, ਦੀਪਕ ਤਾਂ ਕਾਫੀ ਜ਼ਿਆਦਾ, ਜੇ ਮੈਂ ਕਿਤੇ ਅਗਰੈਸਿਵ ਹੁੰਦਾ ਤਾਂ ਸੁਣ ਕੇ ਪਰੇ ਬਾਹਰ ਚਲੇ ਜਾਂਦਾ ਸੀ ਥੋੜ੍ਹੇ ਚਿਰ ਹੀ। ਮੈਂ ਵੀ ਮਗਰ ਉੱਠ ਕੇ ਚਲੇ ਜਾਣਾ ਅਤੇ ਮਗਰ ਉਹਨੂੰ ਫਿਰ ਮਨਾ ਕੇ ਲਿਆਉਣਾ, ਮੈਂ ਸੋਰੀ ਆ ਤੈਨੂੰ ਕਹਿਤਾ ਕੁਛ। ਜ਼ਿਆਦਾ ਇਹਦੀ ਨੇਚਰ ਅਗਰੈਸਿਵ ਨਹੀਂ ਸੀ, ਕਿਸੇ ਚੀਜ਼ ਤੋਂ ਵੀ ਜ਼ਿਆਦਾ ਗੁੱਸੇ ਨਹੀਂ ਹੁੰਦਾ। ਜਦੋਂ ਕ੍ਰਿਕਟ ਦੀ ਗੱਲ ਹੁੰਦੀ ਸੀ ਭਲਵਾਨੀ ਦੀ, ਉਹ ਤੋਂ ਗੁੱਸੇ ਹੁੰਦਾ ਸੀ ਕਿ ਭਲਵਾਨ ਕੋਈ ਇੰਨੇ ਵਧੀਆ ਨਹੀਂ ਕਿ ਕ੍ਰਿਕਟ ਵਾਲਿਆਂ ਨੂੰ ਜ਼ਿਆਦਾ ਵਧੀਆ ਹੈ ਜੀ। ਦੀਪਕ ਜੀ, ਜਸਵਿੰਦਰ ਜੀ ਕਿਸ ਗੱਲ ਤੋਂ ਅਨੋਇਡ ਹੋ ਜਾਂਦੇ ਆ? ਜਸਵਿੰਦਰ ਅਨੋਇਡ ਐਕਚੁਅਲੀ ਕਈ ਵਾਰੀ ਗੁੱਸੇ ਹੁੰਦਾ, ਪਰ ਬਹੁਤ ਸ਼ੋਰਟ ਟਾਈਮ ਲਈ। ਉਹ ਹੁਣ ਬੰਦੇ ਨੂੰ ਦੇਖੋ, ਜਿੱਦਾਂ ਤੁਸੀਂ ਕਹਿੰਦੇ 1983 ਤੋਂ ਹੁਣ ਤੱਕ ਕਿੰਨੇ ਸਾਲ ਹੋਏ ਆ, ਉਹ ਹੁਣ
ਅਸੀਂ ਮਤਲਬ ਕਿ ਇੱਕ ਦੂਜੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਜੇ ਗੁੱਸਾ ਵੀ ਆ ਸਾਨੂੰ ਇੱਕ ਦੂਜੇ ਨੂੰ ਪਤਾ ਕਿੰਨੀ ਦੇਰ ਦਾ ਹੈ। ਬਿਲਕੁਲ, ਮੈਂ ਸਵਾਲ ਇਸ ਕਰਕੇ ਪੁੱਛਿਆ ਕਿ ਜਿੰਨੇ ਵੀ ਬਿਜ਼ਨਸਮੈਨ ਜਾਂ ਪਾਰਟਨਰਸ ਇਸ ਪ੍ਰੋਗਰਾਮ ਨੂੰ ਵੇਖ ਰਹੇ ਨੇ, ਤੁਸੀਂ ਆਪਣੀ ਆਪ ਦੀ ਅੰਡਰਸਟੈਂਡਿੰਗ ਕਿਵੇਂ ਬਣਾਉਣੀ ਹੈ? ਅਗਰ ਇੱਕ ਪਾਰਟਨਰ ਨੂੰ ਗੁੱਸਾ ਆ ਵੀ ਜਾਂਦਾ ਤਾਂ ਕਹਿੰਦੇ ਇੱਕ ਨਰਮ ਅਤੇ ਇੱਕ ਗਰਮ, ਉਹ ਜਿਹੜੀ ਦੋਸਤੀ ਹੈ, ਉਹ ਜਿਹੜੀ ਪਾਰਟਨਰਸ਼ਿਪ ਹੈ, ਉਹ ਵੀ ਚੱਲਦੀ ਰਹਿੰਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਇਹਨਾਂ ਦੋਵਾਂ ਦੀ ਚੱਲ ਰਹੀ ਹੈ। ਕਈ ਸਾਰੇ ਅਵਾਰਡਸ ਜਿਹੜੇ ਤੁਸੀਂ ਇਸ ਟਾਈਮ ਟੀਵੀ ਸਕਰੀਨ ਦੇ ਉੱਤੇ ਵੇਖ ਰਹੇ ਹੋ, ਉਹ ਦੀਪਕ ਭਾਰਦਵਾਜ ਅਤੇ ਜਸਵਿੰਦਰ ਜੌਹਲ ਹੋਰਾਂ ਨੂੰ ਮਿਲੇ। ਕਈ ਸਾਰੇ ਕਲਚਰਲ ਐਕਟੀਵਿਟੀਜ਼ ਦੇ ਵਿੱਚ ਇਹਨਾਂ ਨੇ ਸ਼ਮੂਲੀਅਤ ਕੀਤੀ। ਕਈ ਸਾਰੇ ਅਵਾਰਡ ਜਿਹੜੇ ਨੇ ਇਹਨਾਂ ਨੂੰ ਐਕਨੋਲੇਜ ਦੇ ਤੌਰ 'ਤੇ ਦਿੱਤੇ ਗਏ, ਬੈਸਟ ਬਿਜ਼ਨਸਮੈਨ ਦੇ ਤੌਰ 'ਤੇ ਉੱਤੇ ਨਿਊਯਾਰਕ ਦੇ ਵਿੱਚ ਦਿੱਤੇ ਗਏ। ਤਾਂ ਤੁਸੀਂ ਤਸਵੀਰਾਂ ਰਾਹੀਂ ਵੇਖ ਪਾ ਰਹੇ ਹੋਵੋਗੇ ਕਿ ਕਿੰਨੀ ਜ਼ਿਆਦਾ ਰਿਕੋਗਨੀਸ਼ਨ ਔਰ ਐਕਨੋਲੇਜਮੈਂਟ ਜਿਹੜੀ ਹੈਗੀ ਇਹਨਾਂ ਨੂੰ ਮਿਲੀ। ਔਰ ਅਸੀਂ ਲਗਾਤਾਰ ਇਹ ਵੀ ਅਪੀਲ ਕਰ ਰਹੇ ਹਾਂ, ਜੇਕਰ ਤੁਸੀਂ ਆਪਣੇ ਸੁਪਨਿਆਂ ਨੂੰ ਪੂਰਾ ਕਰਨਾ ਚਾਹੁੰਦੇ ਹੋ, ਤੁਸੀਂ ਟੀਵੀ ਸਕਰੀਨ ਦੇ ਉੱਤੇ ਲਿਖੇ ਨੰਬਰ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ ਔਰ ਤੁਸੀਂ ਆਪਣਾ ਆਪ ਦਾ ਗਰੋਸਰੀ ਸਟੋਰ ਆਪਣੀ ਸਟੇਟ ਦੇ ਵਿੱਚ ਖੋਲ੍ਹ ਸਕਦੇ ਹੋ। ਕਿਹੜੀ ਕਿਹੜੀ ਸਟੇਟਸ ਅਵੇਲੇਬਲ ਨੇ, ਕਿੱਥੇ ਕਿੱਥੇ ਜਿਹੜੀ ਹੈ ਆਪਣੀ ਫਰੈਂਚਾਈਜ਼ੀ ਜਾਣਾ ਚਾਹੁੰਦੀ ਆ, ਉਹ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਜਸਵਿੰਦਰ ਜੀ ਹੋਰਾਂ ਤੋਂ। ਆਲੇ ਵਾਲੇ ਜੀ, ਅਸੀਂ ਹੁਣ ਸਭ ਤੋਂ ਪਹਿਲਾਂ ਇੱਕ ਤਾਂ ਬੋਸਟਨ ਦੇ ਵਿੱਚ ਸਾਡਾ ਨਵਾਂ ਸਟੋਰ ਆ ਰਿਹਾ ਜਲਦੀ, ਉਹ ਤੋਂ ਬਾਅਦ ਅਸੀਂ ਟੈਕਸਾਸ, ਅਟਲਾਂਟਾ, ਕਨੇਟੀਕਟ ਦੇ ਵਿੱਚ ਅਸੀਂ ਬੜੀ ਜਲਦੀ ਸਟੋਰ ਇੱਕ ਲਾਂਚ ਕਰਨ ਜਾ ਰਹੇ ਹਾਂ। ਇਹਨਾਂ ਸਟੇਟਾਂ ਨੂੰ ਪਹਿਲਾਂ ਅਸੀਂ ਕਵਰ ਕਰ ਰਹੇ ਹਾਂ ਇਸ ਇੱਕ ਸਾਲ ਦੇ ਵਿੱਚ ਇਸ ਸਾਲ ਦੇ ਵਿੱਚ ਜੀ। ਦੀਪਕ ਜੀ, ਕੀ ਅੱਗੇ ਦੀ ਹੋਰ ਫਿਊਚਰ ਪਲੈਨਿੰਗ ਹੈ? ਕਿਵੇਂ ਤੁਸੀਂ ਜਦ ਵਿਹਲੇ ਟਾਈਮ 'ਚ ਦੋਨੋਂ ਬੈਠੇ ਹੁੰਦੇ ਹੋ, ਬਿਜ਼ਨਸ ਦੀ ਕੀ ਗੱਲਾਂ ਕਰਦੇ ਹੋ, ਕਿਵੇਂ ਤੁਸੀਂ ਕੋਸ਼ਿਸ਼ ਕਰਦੇ ਹੋ ਕਿ ਆਪਾਂ ਇਹਨੂੰ ਕਿਸ ਤਰੀਕੇ ਨਾਲ ਹੋਰ ਗਰੋ ਕਰ ਸਕਦੇ ਹਾਂ? ਫਿਊਚਰ ਪਲਾਨ ਜਿਸ ਤਰ੍ਹਾਂ ਨੈਕਸਟ ਜਨਰੇਸ਼ਨ ਅਲਵਾਲੀਆ ਜੀ, ਸਾਡੇ ਅਸੀਂ ਇਹ ਸਮਝਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਆਦਾਤਰ ਲੋਕਾਂ ਨੇ ਔਨਲਾਈਨ ਸ਼ੋਪਿੰਗ ਕਰਨੀ ਆ। ਸਾਡਾ ਜਿਹੜਾ ਨੈਕਸਟ ਪਲੈਨ ਆ ਉਹ ਔਨਲਾਈਨ ਦੇ ਉੱਤੇ, ਬਿਲਕੁਲ ਈ ਕਾਮਰਸ ਦੇ ਵੱਲ ਤੁਸੀਂ ਤੁਰਨਾ ਚਾਹੁੰਦੇ ਹੋ? ਯੈਸ, ਬਿਲਕੁਲ। ਔਰ ਆਉਣ ਵਾਲਾ ਸਮਾਂ ਜਿਹੜਾ ਵਾਕਈ ਜਿਵੇਂ ਦੀਪਕ ਜੀ ਨੇ ਕਿਹਾ ਈ ਕਾਮਰਸ ਦਾ ਹੋਏਗਾ, ਔਰ ਜੇਕਰ ਤੁਸੀਂ ਕੋਈ ਅਜਿਹਾ ਪਲੈਨ ਤੁਹਾਡੇ ਕੋਲ ਹੈ ਔਰ ਤੁਸੀਂ ਆਈਡੀਆ ਸ਼ੇਅਰ ਕਰਨਾ ਚਾਹੁੰਦੇ ਹੋ, ਤਾਂ ਵੀ ਟੀ ਵੀ ਸਕਰੀਨ ਦੇ ਉੱਤੇ ਚੱਲ ਰਹੇ ਕਾਰਪੋਰੇਟ ਨੰਬਰ ਦੇ ਉੱਤੇ ਕਾਲ ਕਰਕੇ ਨਿਊਯਾਰਕ ਦੀ ਫਲਾਈਟ ਤੁਸੀਂ ਫੜੋ, ਆਓ, ਜਸਵਿੰਦਰ ਜੌਹਲ ਅਤੇ ਦੀਪਕ ਭਾਰਦਵਾਜ ਹੋਰ ਨਾਲ ਰਾਬਤਾ ਕਰੋ, ਆਪਣੇ ਆਈਡੀਆ ਸ਼ੇਅਰ ਕਰੋ। ਇਨੋਵੇਸ਼ਨ, ਜੇਕਰ ਇਨੋਵੇਟਿਵ ਤੁਹਾਡੇ ਕੋਲ ਆਈਡੀਆਜ਼ ਨੇ, ਉਹ ਇਨੋਵੇਸ਼ਨਸ ਦੇ ਵਿੱਚ ਵੀ ਵਿਸ਼ਵਾਸ ਰੱਖਦੇ ਨੇ। ਇਹਨਾਂ ਦੀ ਹਮੇਸ਼ਾ ਇਹ ਵੀ ਮਿਸਾਲ ਰਹਿੰਦੀ ਹੈ ਕਿ ਜੋ ਵੀ ਨਵਾਂ ਬਿਜ਼ਨਸਮੈਨ ਹੈ ਜਾਂ ਫਿਰ ਨਵਾਂ ਕੋਈ ਵੀ ਯੰਗ ਜਨਰੇਸ਼ਨ ਦਾ ਸਾਡਾ ਮੁੰਡਾ ਜਾਂ ਕੁੜੀ ਹੈ, ਕੁਛ ਵੀ ਕੰਮ ਕਰਨਾ ਚਾਹੁੰਦੀ ਹੈ, ਕੋਈ ਆਈਡੀਆਜ਼ ਤੁਹਾਡੇ ਕੋਲ ਨੇ, ਉਹ ਵੀ ਤੁਸੀਂ ਇਹਨਾਂ ਦੋਵਾਂ ਦੇ ਨਾਲ ਸ਼ੇਅਰ ਕਰ ਸਕਦੇ ਹੋ। ਇਹ ਉਹਨੂੰ ਇੰਪਲੀਮੈਂਟ ਕਰਨ ਦੀ ਵੀ ਪੂਰੀ ਜਿਹੜੀ ਕੋਸ਼ਿਸ਼ ਹੈ ਉਹ ਹਮੇਸ਼ਾ ਕਰਦੇ ਨੇ। ਆਓ ਜਾਣਦੇ ਹਾਂ ਹੁਣ ਜਸਵਿੰਦਰ ਜੌਹਲ ਅਤੇ ਦੀਪਕ ਭਾਰਦਵਾਜ ਜੀ ਹੋਰਾਂ ਦੇ ਪਰਿਵਾਰ ਬਾਰੇ, ਕਿਵੇਂ ਇਹਨਾਂ ਨੇ ਆਪਣੇ ਬੱਚਿਆਂ ਨੂੰ ਅਪਬ੍ਰਿੰਗਿੰਗ ਦਿੱਤੀ ਔਰ ਅੱਜ ਕਿਵੇਂ ਇਹਨਾਂ ਦੇ ਜਿਹੜੇ ਬੱਚੇ ਨੇ ਉਹ ਵੀ ਬੁਲੰਦੀਆਂ ਦੀਆਂ ਪੌੜੀਆਂ ਦੇ ਵੱਲ ਤੁਰ ਰਹੇ ਨੇ। ਜਸਵਿੰਦਰ ਜੌਹਲ ਜੀ, ਆਪਣੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ? ਆਲੂਵਾਲੇ, ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਮੇਰੇ ਦੋ ਬੇਟੇ ਆ, ਬੜੇ ਬੇਟੇ ਹਰਪ੍ਰੀਤ ਸਿੰਘ ਆ ਜਿਹੜੇ ਲਾਇਰ ਆ ਹੁਣ ਅਟਰਨੀ ਆ, ਔਰ ਛੋਟਾ ਮੇਰਾ ਬੇਟਾ ਉਹ ਐਮਾਜ਼ੋਨ ਕੰਪਨੀ ਦੇ ਵਿੱਚ ਕੰਮ ਕਰਦਾ, ਔਰ ਦੋਨੇ ਹੀ ਬੜੀ ਅੱਛੀ ਯੂਨੀਵਰਸਿਟੀਆਂ ਤੋਂ, ਹਰਪ੍ਰੀਤ ਕੋਰਨਲ ਤੋਂ ਪੜ੍ਹਿਆ ਅਤੇ ਸਨਪ੍ਰੀਤ ਕੋਲੰਬੀਆ ਯੂਨੀਵਰਸਿਟੀ ਤੋਂ ਗ੍ਰੈਜੂਏਟ ਹੋਇਆ। ਸਨਪ੍ਰੀਤ ਨੂੰ ਅਸੀਂ ਔਨਲਾਈਨ ਦੇ ਵਿੱਚ ਕਾਫੀ ਨੌਲੇਜ ਆ, ਉਹਦੀ ਹੈਲਪ ਲੈ ਰਹੇ ਹਾਂ, ਮੇਰਾ ਖਿਆਲ ਆ ਜਲਦੀ ਕੁਛ ਨਾ ਕੁਛ ਉਹਦੇ ਤੋਂ ਕਰਾਂਗੇ। ਬਿਲਕੁਲ। ਦੀਪਕ ਜੀ, ਆਪਣੇ ਪਰਿਵਾਰ ਦੇ ਵਿੱਚ? ਹਲ ਵਾਲਿਆ ਜੀ, ਮੇਰੇ ਪਰਿਵਾਰ ਦੇ ਵਿੱਚ ਮੇਰੀ ਵਾਈਫ ਤੋਂ ਇਲਾਵਾ ਮੇਰੇ ਤਿੰਨ ਬੱਚੇ, ਦੋ ਬੇਟੀਆਂ, ਇੱਕ ਮੇਰਾ ਛੋਟਾ ਬੇਟਾ ਸਭ ਤੋਂ, ਵੱਡੀ ਬੇਟੀ ਮੇਰੀ ਮੈਰਿਡ ਆ ਤਾਂ ਉਹ ਡੈਂਟਿਸਟ ਆ, ਤਾਂ ਉਹਦਾ ਹਸਬੈਂਡ ਡਾਕਟਰ ਆ, ਤਾਂ ਛੋਟੀ ਬੇਟੀ ਮੇਰੀ ਬੀ ਡਾਕਟਰ ਆ, ਉਹ ਇਸ ਵੇਲੇ ਰੈਜੀਡੈਂਸੀ ਕਰਦੀ ਆ, ਤਾਂ ਬੇਟਾ ਮੇਰਾ ਬੋਸਟਨ ਪੜ੍ਹਦਾ ਆ, ਤਾਂ ਉਹ ਵੀ ਮੈਡੀਕਲ ਲਾਈਨ ਦੇ ਵਿੱਚ, ਉਹ ਵੀ ਡਾਕਟਰ ਹੀ ਬਣੂ। ਜਸਵਿੰਦਰ ਜੀ, ਹੁਣ ਜਿਹੜਾ ਤੁਸੀਂ ਆਪਣਾ ਬਾਜ਼ਾਰ ਤੋਂ ਹੋਲਸੇਲ ਦੇ ਵਿੱਚ ਇੱਕਦਮ ਆਪਣੇ ਆਪ ਦੀ ਜਿਹੜੀ ਟਰਾਂਸਫੋਰਮੇਸ਼ਨ ਹੈ ਉਹ ਕਰ ਲਈ ਹੈ, ਮੈਂ ਵੇਖ ਪਾ ਰਿਹਾ ਕਿ ਇਹ ਜਿਹੜੇ ਟੀ ਵੀ ਸਕਰੀਨ ਦੇ ਉੱਤੇ ਇਸ ਟਾਈਮ ਜਿਹੜੇ ਤੁਹਾਡੇ ਵੇਅਰ ਹਾਊਸਿਸ ਦੀ ਪਿਕਚਰਾਂ ਚੱਲ ਰਹੀਆਂ ਹਨ, ਅਤੇ ਕਿਵੇਂ ਸਾਰੀ ਸਟੋਰੇਜ ਦਾ ਧਿਆਨ ਰੱਖਦੇ ਹੋ, ਕਿਵੇਂ ਸਾਰੀ ਚੀਜ਼ਾਂ ਦਾ ਧਿਆਨ ਰੱਖਦੇ ਹੋ, ਕਿਵੇਂ ਸਾਰੀ ਚੀਜ਼ਾਂ ਇੰਪੋਰਟ ਹੋ ਕੇ ਇੰਡੀਆ ਤੋਂ ਆਉਂਦੀਆਂ, ਸੋ ਸਾਰਾ ਇਹ ਜਿਹੜਾ ਤੁਹਾਡੇ ਸਰਕਲ ਹੈ ਕਿਵੇਂ ਚੱਲਦਾ? ਜੀ, ਇਹ ਤਾਂ ਹੁਣ ਤੁਹਾਨੂੰ ਪਤਾ ਕਿ ਲੰਮਾ ਐਕਸਪੀਰੀਅੰਸ ਹੋ ਜਾਂਦਾ ਆ, ਔਰ ਸਾਡੇ ਕੋਲ ਫੁੱਲ ਟੀਮ ਆ, ਸਾਡੇ ਕੋਲ ਕਈ ਸਾਡੇ ਨਾਲ ਬੰਦੇ ਜਿਹੜੇ ਕਿ 20-25 ਸਾਲ ਤੋਂ ਜੁੜੇ ਆ, ਔਰ ਸਾਡੇ ਆਪਣੇ ਪਰਿਵਾਰ ਦੇ ਮੈਂਬਰ ਵੀ ਆ ਵਿੱਚ, ਸਾਰੇ ਜਿਹੜੇ ਰਲ ਕੇ ਇੱਕ ਟੀਮ ਬਣੀ ਆ। ਇਹ ਇਸ ਟਾਈਮ 'ਤੇ ਸਾਨੂੰ ਕੋਈ ਮੁਸ਼ਕਲ ਨਹੀਂ ਲੱਗ ਰਿਹਾ, ਹੁਣ ਅਸੀਂ ਜਲਦੀ ਤੋਂ ਜਲਦੀ ਟਰਾਈ ਕਰ ਰਹੇ ਹਾਂ ਕਿ ਜਿਹੜਾ ਸਾਡਾ ਆਪਣਾ ਪ੍ਰੋਡਕਟ ਆ ਇਹਨੂੰ ਅਸੀਂ ਦੂਜੀਆਂ ਜਗ੍ਹਾ 'ਤੇ ਵੀ ਕੱਢੀਏ। ਪਹਿਲਾਂ ਜ਼ਿਆਦਾਤਰ ਅਸੀਂ ਇੰਟਰਨਲ ਹੀ ਕਰਦੇ ਰਹੇ ਹੁਣ ਤੱਕ, ਹੁਣ ਇਸ ਨੂੰ ਬਾਹਰ ਕੱਢਣ ਦੀ
ਸੇਲਜ਼ਮੈਨ ਰੱਖ ਕੇ ਬਾਹਰ ਕੱਢਣ ਦੀ ਟਰਾਈ ਕਰ ਰਹੇ ਹਾਂ। ਬਿਲਕੁਲ ਦੀਪਕ ਜੀ, ਕਿਵੇਂ ਜਿਹੜੀ ਹੋਰ ਵੀ ਸਟੇਟਾਂ ਨੇ ਆਪਣਾ ਬਾਜ਼ਾਰ ਹੋਲਸੇਲ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਕਵਰ ਕਰੇਗਾ? ਹਾਂ ਐਲ ਵਾਲਿਓ, ਅਸੀਂ ਜਿਸ ਤਰ੍ਹਾਂ ਪਹਿਲਾਂ ਤੁਹਾਨੂੰ ਜਸਵਿੰਦਰ ਨੇ ਗੱਲ ਦੱਸੀ, ਅਸੀਂ ਐਕਚੁਅਲੀ ਇਹਨੂੰ ਮੇਨ ਸਟ੍ਰੀਮ ਦੇ ਵਿੱਚ ਜਿਸ ਤਰ੍ਹਾਂ ਕਾਸਕੋ ਸਟੋਰ ਆ, ਅਮੈਰੀਕਨ ਸਟੋਰ ਆ, ਵੱਡੇ ਸਟੋਰ, ਉਹਨਾਂ ਦੇ ਵਿੱਚ ਆਪਾਂ ਆਪਣਾ ਪ੍ਰੋਡਕਟ ਲਾਂਚ ਕਰਨਾ ਚਾਹੁੰਦੇ ਹਾਂ। ਮੇਰੇ ਲੱਗਦਾ ਕਿ ਐਸੇ ਸਾਲ ਦੇ ਅਖੀਰ ਤੱਕ ਆਪਾਂ ਮੇਨ ਸਟ੍ਰੀਮ ਦੇ ਵਿੱਚ ਆਪਣਾ ਪ੍ਰੋਡਕਟ ਲਾਂਚ ਕਰਾਂਗੇ। ਬਿਲਕੁਲ, ਸੋ ਆਲਡੀ ਵਰਗੇ, ਕਾਸਕੋ ਵਰਗੇ ਜਿਹੜੇ ਹੋਲਸੇਲ ਅਮੈਰੀਕਨ ਸਟੋਰਸ ਨੇ, ਉਹਨਾਂ ਦੇ ਵਿੱਚ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਬਾਜ਼ਾਰ ਦੇ ਜਿਹੜੇ ਪ੍ਰੋਡਕਟਸ ਨੇ ਉਹ ਵੇਖਣ ਨੂੰ ਮਿਲਣਗੇ। ਜਾਂਦੇ ਜਾਂਦੇ ਇੱਕ ਅਖੀਰਲਾ ਸਵਾਲ ਮੈਂ ਜ਼ਰੂਰ ਲੈਣਾ ਚਾਹਾਂਗਾ, ਇੱਕ ਦੂਜੇ ਦੇ ਉੱਤੇ ਪਾਰਟਨਰਸ਼ਿਪ ਦੀ ਜਦ ਗੱਲ ਹੁੰਦੀ ਹੈ, ਯਕੀਨ ਤੁਸੀਂ ਕਿਵੇਂ ਬਣਾਉਂਦੇ ਹੋ? ਜਿਵੇਂ ਕਦੀ ਕਵਾਰ ਚੈੱਕਸ ਨੂੰ ਲੈ ਕੇ, ਪੇਮੈਂਟਸ ਨੂੰ ਲੈ ਕੇ ਮੈਂ ਵੇਖਿਆ ਕਈ ਸਾਰੇ ਭਰਾ ਭਰਾ ਆਪਸ 'ਚ ਲੜ ਪੈਂਦੇ ਨੇ, ਪਰ ਤੁਹਾਡਾ ਯਕੀਨ ਇੱਕ ਦੂਜੇ ਦੇ ਨਾਲ ਕਿਵੇਂ ਬਣਦਾ ਜਸਵਿੰਦਰ ਜੀ? ਹੈਲੋ ਵਾਲੇ ਸਾਹਿਬ, ਪਹਿਲਾਂ ਤਾਂ ਜਿਹੜਾ ਪਾਰਟਨਰ ਸ਼ਬਦ ਆ ਨਾ, ਜਦ ਕਈ ਵਾਰੀ ਦੇਖੋ ਯੂਜ਼ ਕਰਨਾ ਪੈਂਦਾ ਹੈ, ਜੇ ਬਿਜ਼ਨਸ ਦੇ ਵਿੱਚ ਤੁਹਾਨੂੰ ਵੀ ਕਰਨਾ ਪੈਂਦਾ, ਉਹ ਸਾਡੇ ਦੋਹਾਂ ਲਈ ਸਾਨੂੰ ਬੜਾ ਹੁਣ ਛੋਟਾ ਲੱਗਦਾ। ਅਸੀਂ ਪਾਰਟਨਰਸ਼ਿਪ ਪਹਿਲੇ ਦਿਨ ਤੋਂ ਵੀ ਕੀਤੀ ਨਹੀਂ। ਪਾਰਟਨਰਸ਼ਿਪ ਜਿੱਥੇ ਹੁੰਦੀ ਆ ਉੱਥੇ ਹਿਸਾਬ ਕਿਤਾਬ ਹੁੰਦਾ ਆ, ਹਰ ਚੀਜ਼ ਦੇਖੀ ਜਾਂਦੀ ਆ। ਸਾਨੂੰ ਤਾਂ ਖੁਦ ਨਹੀਂ ਪਤਾ ਕਿ ਅਸੀਂ ਪਾਰਟਨਰ ਆ ਜਾਂ ਕੀ ਆ, ਸਾਨੂੰ ਅੱਜ ਤਾਂ ਨਹੀਂ ਪਤਾ ਕਿ ਕੀ ਦੀਪਕ ਲੈ ਗਿਆ ਕੀ ਮੈਂ ਲੈ ਗਿਆ, ਨਾ ਅਸੀਂ ਪੁੱਛਦੇ ਹਾਂ। ਹੋਰ ਇਹਨਾਂ ਚੀਜ਼ਾਂ ਦੇ ਪਿੱਛੇ ਇਨਸਾਨ ਨਹੀਂ ਕਰ ਸਕਦਾ, ਇਹਨਾਂ ਦੇ ਪਿੱਛੇ ਪਰਮਾਤਮਾ ਦਾ ਜ਼ਰੂਰ ਹੱਥ ਹੁੰਦਾ ਹੈ। ਇਹਨੂੰ ਤੁਸੀਂ ਜ਼ਰੂਰ ਮਹਿਸੂਸ ਕਰੋ ਕਿ ਇੱਕ ਸ਼ਕਤੀ ਆ, ਨਹੀਂ ਤਾਂ ਹਰ ਇੱਕ ਇਨਸਾਨ ਨੂੰ ਇਹ ਲੱਗਦਾ ਕਿ ਪਤਾ ਨਹੀਂ ਉਹ ਕੀ ਕਰ ਰਿਹਾ। ਸ਼ੱਕ ਜ਼ਰੂਰ ਪੈਦਾ ਹੁੰਦੀ। ਅੱਜ ਤੱਕ ਸਾਡੇ ਵਿੱਚ ਦੋਹਾਂ ਵਿੱਚ ਇਹੀ ਚੀਜ਼ ਰਹੀ ਆ ਕਿ ਨਹੀਂ ਸਾਡੇ ਵਿੱਚ ਸ਼ੱਕ ਪਈ। ਅਵਾਰਡਾਂ ਵੀ ਤੁਸੀਂ ਗੱਲ ਕੀਤੀ ਹੈ, ਇੱਕ ਅਵਾਰਡ ਸਾਨੂੰ ਜਿਹੜਾ ਸਭ ਤੋਂ ਸਾਨੂੰ ਜ਼ਿਆਦਾ ਅਸੀਂ ਮਾਣ ਮਹਿਸੂਸ ਕੀਤਾ, ਉਹ ਸਾਨੂੰ ਗੋਲਡਨ ਟੈਂਪਲ ਤੋਂ ਅਵਾਰਡ ਮਿਲਿਆ ਸੀ, ਪਿੱਲਰ ਔਫ ਫਰੈਂਡਸ਼ਿਪ ਦਾ, ਜਿਹਦੇ 'ਤੇ ਅਸੀਂ ਆਪਣੇ ਆਪ ਨੂੰ ਬੜਾ ਹੀ ਮਾਣ ਮਹਿਸੂਸ ਕਰਦੇ ਹਾਂ, ਕਿਉਂਕਿ ਜਿਹੜਾ ਗੋਲਡਨ ਟੈਂਪਲ ਦਾ ਸਨਮਾਨ ਮਿਲ ਗਿਆ, ਉਹ ਸਾਡੇ ਸਾਰੇ ਸਿੱਖ ਜਗਤ ਵਿੱਚ ਸਨਮਾਨਿਆ ਬੰਦਾ ਮੰਨਿਆ ਜਾਂਦਾ। ਇਸ ਫਰੈਂਡਸ਼ਿਪ ਨੂੰ ਲਵ ਐਂਡ ਪੀਸ ਵੀ ਕਿਹਾ ਜਾ ਸਕਦਾ ਕਿ ਇਹਨਾਂ ਦੀ ਫਰੈਂਡਸ਼ਿਪ ਦੇ ਵਿੱਚ ਲਵ ਵੀ ਵੇਖਣ ਨੂੰ ਮਿਲਦਾ, ਪੀਸ ਵੀ ਵੇਖਣ ਨੂੰ ਮਿਲਦਾ, ਔਰ ਇੱਕ ਮਿਸਾਲ ਜਿਹੜੀ ਆ ਉਹ ਕਾਇਮ ਹੁੰਦੀ ਹੈ। ਇੱਕ ਜਿਹੜਾ ਇਹਨਾਂ ਦਾ ਪਿਛੋਕੜ ਹੈ ਉਹਦੇ ਵਿੱਚੋਂ ਜਸਵਿੰਦਰ ਜੋਹਲ ਜੀ ਪਹਿਲਵਾਨੀ ਕਰਕੇ, ਔਰ ਉੱਥੋਂ ਅਮੈਰੀਕਾ ਦੀ ਧਰਤੀ ਦੇ ਉੱਤੇ ਆ ਕੇ ਪਿੱਛੋਂ ਦੀਪਕ ਭਾਰਦਵਾਜ ਜੀ, ਉਹਨਾਂ ਦਾ ਵੀ ਕੋਈ ਬਿਜ਼ਨਸ ਬੈਕਗਰਾਊਂਡ ਨਾ ਹੋ ਕੇ ਉਹ ਵੀ ਕ੍ਰਿਕਟ ਦਾ, ਜਿਵੇਂ ਦੱਸਿਆ ਕਿ ਦੋਨੋਂ ਸ਼ੌਂਕ ਰੱਖਦੇ ਸੀਗੇ, ਖੇਡਦੇ ਸੀਗੇ। ਸਪੋਰਟਸਮੈਨ ਤੋਂ ਬਿਜ਼ਨਸਮੈਨ ਤੱਕ ਦਾ ਸਫ਼ਰ ਜਸਵਿੰਦਰ ਜੋਹਲ ਅਤੇ ਦੀਪਕ ਭਾਰਦਵਾਜ ਹੋਰਾਂ ਦਾ ਬੇਮਿਸਾਲ ਰਿਹਾ, ਔਰ ਇਹ ਬੇਮਿਸਾਲ ਜੋੜੀ ਜਾਂ ਫਿਰ ਬੇਮਿਸਾਲ ਬਿਜ਼ਨਸ ਤੁਸੀਂ ਵੀ ਕਰ ਸਕਦੇ ਹੋ, ਇੰਸਪੀਰੇਸ਼ਨ ਲੈ ਸਕਦੇ ਹੋ ਜਸਵਿੰਦਰ ਜੋਹਲ ਅਤੇ ਦੀਪਕ ਭਾਰਦਵਾਜ ਹੋਰਾਂ ਤੋਂ ਆਪਣਾ ਬਾਜ਼ਾਰ ਹੋਲਸੇਲ, ਜਿਹਦਾ ਨਾ ਕੈਸ਼ ਐਂਡ ਕੈਰੀ ਤੋਂ ਸ਼ੁਰੂ ਹੋਇਆ, ਹੁਣ ਹੋਲਸੇਲ ਜਿਹੜਾ ਹੈਗਾ ਉਹਦੇ ਵੱਲ ਤੁਰ ਰਿਹਾ। 50 ਸਟੇਟਾਂ ਦੇ ਵਿੱਚ ਜਿੱਥੇ ਕਿਤੇ ਵੀ ਤੁਸੀਂ ਖੋਲ੍ਹਣਾ ਚਾਹੁੰਦੇ ਹੋ ਆਪਦਾ ਸਟੋਰ, ਟੀਵੀ ਸਕਰੀਨ 'ਤੇ ਚੱਲ ਰਹੇ ਨੰਬਰ ਨਾਲ ਕਰੋ ਰਾਬਤਾ, ਔਰ ਬਣ ਜਾਓ ਤੁਸੀਂ ਵੀ ਸਕਸੈਸਫੁਲ ਬਿਜ਼ਨਸਮੈਨ ਜਾਂ ਫਿਰ ਵੁਮੈਨ। ਆਵਾਂਗਾ ਤੁਹਾਡੀ ਸਟੇਟ ਜੇਕਰ ਤੁਸੀਂ ਚਾਹੁੰਦੇ ਹੋ ਕਿ ਮੈਂ ਵੀ ਤੁਹਾਡੇ ਬਿਜ਼ਨਸ ਨੂੰ ਕਵਰ ਕਰਾਂ। ਮੈਨੂੰ 6466397320 'ਤੇ ਕਾਲ ਕਰੋ ਜਾਂ ਫਿਰ ਮੈਨੂੰ ਈਮੇਲ ਕਰੋ harkeerat@justbroadcasting.com ਦੇ ਉੱਤੇ। ਆਵਾਂਗਾ ਤੁਹਾਡੇ ਸ਼ਹਿਰ ਵੀ ਔਰ ਪੁੱਛਾਂਗਾ ਕੀ ਹੈ ਤੁਹਾਡਾ ਬਿਜ਼ਨਸ ਇਨ ਬਿਜ਼ਨਸ ਆਫ ਦਾ ਵੀਕ ਸੀਜ਼ਨ 2 ਵਿਦ ਦੀਪਕ ਧੀਮਾਨ, ਹਰਕੀਰਤ ਸਿੰਘ ਆਹਲੂਵਾਲੀਆ, ਜਸਟ ਪੰਜਾਬੀ ਦੇ ਲਈ। ਆਪਣੇ ਆਪ ਨੂੰ ਖੁਸ਼ ਰੱਖੋ, ਆਪਣੇ ਮਾਂ ਪਿਓ ਨੂੰ ਖੁਸ਼ ਰੱਖੋ, ਆਪਣੀ ਵਾਈਫ ਨੂੰ ਵੀ ਖੁਸ਼ ਰੱਖੋ ਯਾਰ। ਧੰਨਵਾਦ, ਸਤਿ ਸ਼੍ਰੀ ਅਕਾਲ।